ਅੱਜ ਦਾ ਡਾਕਟਰ ਕੰਗ ਸ਼ੋਅ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਮੈਂ ਕਹਾਂਗਾ ਕਿ ਇੰਪੋਰਟੈਂਟ, ਇੱਕ ਬਹੁਤ ਹੀ ਜ਼ਰੂਰੀ ਟੋਪਿਕ 'ਤੇ ਅਸੀਂ ਗੱਲ ਕਰਨੀ ਹੈ। ਉਹ ਹੈਗਾ ਵੀ ਜਿਹੜੀ ਸਾਡੀ ਕਮਿਊਨਿਟੀ 'ਚ ਇੰਨੀਆਂ ਵੰਡਾਂ ਪਈਆਂ ਹੋਈਆਂ ਜਾਤ ਪਾਤ ਦੇ ਨਾਂ 'ਤੇ, ਜਿਹੜੀ ਸਿੱਖ ਕਮਿਊਨਿਟੀ ਉਹ ਕਿੰਨੀ ਆਈਸੋਲੇਟ ਹੋਈ ਹੋਈ ਆ ਬਾਕੀ ਮੁੱਖ ਧਾਰਾ ਤੋਂ, ਖਾਸ ਕਰਕੇ ਇੰਡੀਆ ਦੇ ਵਿੱਚ, ਅਤੇ ਸਾਡੇ ਗੁਰੂ ਘਰਾਂ ਦੇ ਵਿੱਚ ਕਿੰਨੇ ਅੱਜ ਕੱਲ੍ਹ ਜਿਹੜੇ ਇਸ਼ੂਜ਼ ਨੇ ਜਿਹੜੇ ਕਿ ਅਸੀਂ ਬੈਠ ਕੇ ਰਿਜ਼ੋਲਵ ਨਹੀਂ ਕਰਦੇ, ਕਈ ਵਾਰੀ ਉਹ ਇੱਦਾਂ ਦਾ ਸ਼ਕਲ ਅਖਤਿਆਰ ਕਰ ਲੈਂਦੇ ਨੇ ਕਿ ਜਿਹਦੇ ਨਾਲ ਸਾਰੀ ਕਮਿਊਨਿਟੀ ਨੂੰ ਨਮੋਸ਼ੀ ਉਠਾਉਣੀ ਪੈਂਦੀ ਆ। ਇਹ ਸਾਰੀਆਂ ਗੱਲਾਂ ਕਰਨ ਲਈ ਅੱਜ ਸਾਡੇ ਸਟੂਡੀਓ ਦੇ ਵਿੱਚ ਆਏ ਹੋਏ ਨੇ ਸਰਦਾਰ ਭਜਨ ਸਿੰਘ ਭਿੰਡਰ। ਵੈਲਕਮ ਜੀ, ਸਤਿ ਸ਼੍ਰੀ ਅਕਾਲ। ਥੈਂਕ ਯੂ, ਸਤਿ ਸ਼੍ਰੀ ਅਕਾਲ ਜੀ। ਭਿੰਡਰ ਸਾਹਿਬ ਦਾ ਜਨਮ ਸਿੰਗਾਪੁਰ ਵਿੱਚ ਹੋਇਆ, ਪਰ ਇਹ ਪਿਛਲੇ 35 ਸਾਲਾਂ ਤੋਂ USA ਵਿੱਚ ਰਹਿ ਰਹੇ ਨੇ, ਅਤੇ ਕਮਿਊਨਿਟੀ ਦੀਆਂ ਬਹੁਤ ਹੀ ਇਹ ਔਰਗਨਾਈਜੇਸ਼ਨਾਂ 'ਚ ਇਹਨਾਂ ਨੇ ਬਹੁਤ ਪਿਛਲੇ ਸਾਲਾਂ ਤੋਂ ਕੰਮ ਕੀਤਾ ਹੈਗਾ। ਅੱਜ ਕੱਲ੍ਹ ਇਹ ਇੱਕ ਇਹਨਾਂ ਨੇ ਜਿਹੜੀ ਔਰਗਨਾਈਜੇਸ਼ਨ ਹੈਗੀ ਹੈ ਜਿਹਦੇ ਕਿ ਫਾਊਂਡਿੰਗ ਡਾਇਰੈਕਟਰ ਨੇ, ਉਸ ਔਰਗਨਾਈਜੇਸ਼ਨ ਦਾ ਨਾਂ ਹੈਗਾ ਔਰਗਨਾਈਜੇਸ਼ਨ ਫੋਰ ਮਨਿਓਰਟੀਜ਼ ਆਫ ਇੰਡੀਆ, ਵੀ ਇੰਡੀਆ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੀ ਇੱਕ ਜਥੇਬੰਦੀ ਆ, ਉਹਦੇ ਫਾਊਂਡਿੰਗ ਡਾਇਰੈਕਟਰ ਨੇ। ਉਹਦੇ ਨਾਲ ਨਾਲ ਜਿਹੜੀ ਇਹਨਾਂ ਨੇ ਅੰਬੇਦਕਰ ਸਿੱਖ ਫਾਊਂਡੇਸ਼ਨ ਹੈ ਉਹਦੇ ਵੀ ਇਹ ਡਾਇਰੈਕਟਰ ਨੇ। ਸੈਕਰਾਮੈਂਟੋ ਵੈਲੀ ਚਾਰਟਰ ਸਕੂਲ, ਜੋ ਕਿ ਆਪਣੇ ਵੈਸਟ ਸੈਕਰਾਮੈਂਟੋ ਸਿੱਖ ਗੁਰੂ ਘਰ ਦੇ ਨਾਲ ਸੰਬੰਧਿਤ ਹੈ, ਸੋ ਇਹ ਸਕੂਲ ਦੇ ਇਹ ਡਾਇਰੈਕਟਰ ਨੇ। ਅਤੇ ਉਹਦੇ ਨਾਲ ਇਹ ਸਿੱਖ ਯੂਥ ਆਫ ਅਮੈਰੀਕਾ, ਹੋਰ ਕਿੰਨੀ ਔਰਗਨਾਈਜੇਸ਼ਨ, ਬੜੇ ਹੀ ਸਾਲਾਂ ਤੋਂ ਇਹਨਾਂ ਨੇ ਵੱਖ ਵੱਖ ਤਰੀਕਿਆਂ ਨਾਲ ਕੰਮ ਕੀਤਾ। ਸੋ ਇਹਨਾਂ ਨੂੰ ਕਮਿਊਨਿਟੀ ਦੇ ਜਿਹੜੇ ਮਸਲੇ ਨੇ ਜਾਂ ਕਮਿਊਨਿਟੀ ਦੇ ਇਸ਼ੂਜ਼ ਦੀ ਕਾਫੀ ਪਕੜ ਅਤੇ ਸਮਝ ਆ। ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਡਿਫਰੈਂਟ ਟੋਪਿਕਸ ਬਾਰੇ। ਸੋ ਭਜਨ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਤੁਸੀਂ ਔਰਗਨਾਈਜੇਸ਼ਨ ਬਣਾਈ ਆ ਫੋਰ ਦਾ ਮਨਿਓਰਟੀਜ਼ ਆਫ ਇੰਡੀਆ, ਇਹ ਔਰਗਨਾਈਜੇਸ਼ਨ ਕਿਉਂ ਬਣਾਈ ਅਤੇ ਕੀ ਆ ਇਹ ਔਰਗਨਾਈਜੇਸ਼ਨ? ਇਹਦੀ ਔਰਗਨਾਈਜੇਸ਼ਨ ਦੀ ਬੇਸ ਉਹੀ ਆ ਵੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਦਾ ਮਿਸ਼ਨ ਸੀ ਵੀ ਟੂ ਬੀ ਦਾ ਵੋਇਸ ਫੋਰ ਦੀ ਡਿਸਐਨਫਰੈਂਚਾਈਜ਼ਡ ਦ ਪੀਪਲ ਹੂ ਓਪਰੈਸ, ਦੇ ਆਰ ਨੋਟ ਦੇ ਵੋਇਸਿਸ ਆਰ ਨੋਟ ਹਰਡ, ਜਾਂ ਉਹਨਾਂ ਨੂੰ ਜਸਟਿਸ ਨਹੀਂ ਮਿਲ ਰਹੀ, ਉਹਨਾਂ ਦੀ ਇੱਕ ਆਵਾਜ਼ ਕੰਨ ਵਾਸਤੇ ਇਹ ਔਰਗਨਾਈਜੇਸ਼ਨ ਫੋਰ ਮਨੋਰਟੀਜ਼ ਆਫ ਇੰਡੀਆ, ਵੀ ਉਹਨਾਂ ਦੀ ਜਿਹੜੀ ਸ਼ਕਤੀ ਇੱਕ ਮੁੱਠ ਹੋ ਜਾਵੇ, ਅਤੇ ਇਸ ਕਰਕੇ ਇਹ ਬਣਾਈ ਹੈ ਜੀ। ਸੋ ਇਸ ਔਰਗਨਾਈਜੇਸ਼ਨ 'ਚ ਹੋਰ ਵੀ ਮਨੋਰਟੀਜ਼ ਦੇ ਮੈਂਬਰ ਦੀ ਸ਼ਮੂਲੀਅਤ ਹੈ? ਹਾਂਜੀ ਬਿਲਕੁਲ, ਅਤੇ ਸਾਡੇ ਵਿੱਚ ਕ੍ਰਿਸਚਨਸ, ਮੁਸਲਮਾਨ, ਟੈਮਲ, ਦਲਿਤ ਬਰਾਦਰੀ, ਔਰ ਸਾਡੇ ਰਵਿਦਾਸ ਸਭਾਵਾਂ ਦੇ ਭਰਾ, ਅਤੇ ਆਦਿ ਇੱਦਾਂ ਹਰੇਕ ਮਨੋਰਟੀ ਵਿਮੈਨਸ ਦੇ ਇਸ਼ੂ ਦੇ ਵਿੱਚ ਸਾਡੇ ਨਾਲ ਵਿਮੈਨਸ ਵੀ ਹੈਗੇ ਨੇ। ਸੋ ਅਲੋਂਗ ਦੋਜ਼ ਲਾਈਨਸ ਜਿੰਨੇ ਵੀ ਡਿਸਐਨਫਰੈਂਚਾਈਜ਼ ਗਰੁੱਪਸ ਆ, ਵੱਧ ਤੋਂ ਵੱਧ ਉਹਨਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੈਗੀ ਆ। ਸੋ ਜਿਹੜੀ ਤੁਹਾਡੀ ਔਰਗਨਾਈਜੇਸ਼ਨ ਹੈ ਇਹ ਅਮੈਰੀਕਾ 'ਚ ਕੰਮ ਕਰਦੀ ਆ ਕਿ ਇੰਡੀਆ 'ਚ ਜਾਂ ਦੋਨੋਂ ਕੰਟਰੀਆਂ 'ਚ? ਇਹ ਬੇਸਿਕਲੀ ਸਾਡੀ ਬੇਸ ਅਮੈਰੀਕਾ ਵਾ, ਬਟ ਇਹਦੀ ਜਿਹੜੀ ਐਕਟੀਵਿਜ਼ਮ, ਅਤੇ ਕਿਉਂਕਿ ਬਹੁਤ ਸਾਰੀ ਅਸੀਂ ਜਿਹੜੀ ਇਹਦੀ ਐਕਟੀਵਿਜ਼ਮ ਆ, ਇਹਦੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਆ, ਉਹ ਹੈਗੀ ਆ ਗਲੋਬਲ, ਗਲੋਬਲ ਇਸ਼ੂ 'ਤੇ ਇਹਦੀ ਇੰਪੈਕਟ ਹੈਗੀ ਆ, ਅਤੇ ਸਾਡੇ ਨਾਲ ਇੰਡੀਆ ਤੋਂ ਲੈ ਕੇ ਪਾਕਿਸਤਾਨ ਤੋਂ ਲੈ ਕੇ UK, ਏਸ਼ੀਆ, ਕੈਨੇਡਾ, ਹਰੇਕ ਥਾਂ ਦੇ ਉੱਤੇ ਸਾਡੇ ਨਾਲ ਸੰਬੰਧ ਹੈਗਾ ਲੋਕਾਂ ਦਾ, ਕਿਸੇ ਐਕਟੀਵਿਜ਼ਮ ਦੇ ਉੱਤੇ ਇਨਫੋਰਮੇਸ਼ਨ ਦੇ ਤੌਰ 'ਤੇ ਕਈ ਤਰੀਕੇ ਨਾਲ ਸਾਡੀ ਇਹ ਔਰਗਨਾਈਜੇਸ਼ਨ ਦੀ ਇੰਪੈਕਟ ਹੈਗੀ ਆ, ਪਰ ਬੇਸਿਕਲੀ ਇਹ US ਬੇਸ ਔਰਗਨਾਈਜੇਸ਼ਨ ਹੈਗੀ ਆ। ਕੋਈ ਤੁਹਾਨੂੰ ਦੱਸੋਗੇ ਤੁਸੀਂ ਕੋਈ ਇੱਦਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਕੀਤੀਆਂ ਜਿਹਨਾਂ ਨਾਲ ਕੋਈ ਬਦਲਾਅ ਆਇਆ ਹੋਵੇ, ਜਾਂ ਕੋਈ ਤੁਸੀਂ ਕੋਈ ਰੀਸੈਂਟਲੀ ਕੋਈ ਐਕਟੀਵਿਟੀਜ਼ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਤੁਸੀਂ ਸੋਚਦੇ ਹੋ ਵੀ ਯੂ ਆਰ ਪ੍ਰਾਊਡ ਤੁਹਾਡੀ ਔਰਗਨਾਈਜੇਸ਼ਨ ਨੇ ਚੰਗੇ ਕੰਮ ਕੀਤੇ ਨੇ, ਕੋਈ 2-4 ਲਿਸਟ ਕਰੋਗੇ? ਯਾ ਇੱਕ ਤਾਂ ਹੁਣ ਰੋਹਿਤ ਵੈਲਮੁੱਲਾ, ਜਿਹੜੀ ਤਾਜ਼ੀ ਖਬਰ ਆ ਵੀ ਇੱਕ ਡਿਸਐਨਫਰੈਂਚਾਈਜ ਗਰੁੱਪ ਬਰਾਦਰੀ ਦਾ ਯੂਨੀਵਰਸਿਟੀ, ਹੈਦਰਾਬਾਦ ਯੂਨੀਵਰਸਿਟੀ ਮੁੰਡਾ ਪੜ੍ਹਦਾ ਸੀ, ਅਤੇ ਉਹਨੇ ਬਹੁਤ ਗਿਣਤੀ ਲੋਕਾਂ ਦੀ ਆਵਾਜ਼ ਉਠਾਈ ਜਾਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਉਠਾਈ, ਉਹਦੇ ਵਾਸਤੇ ਉੱਥੇ ਬੜਾ ਰਾਈਟ ਵਿੰਗ ਹਿੰਦੁਤਵਾ ਫੋਰਸਿਸ ਨੇ ਬਹੁਤ ਪ੍ਰੈਸ਼ਰ ਪਾਇਆ, ਗੌਰਮੈਂਟ ਤਾਂ ਹੀ ਪ੍ਰੈਸ਼ਰ ਪਿਆ, ਉਹਨੂੰ ਯੂਨੀਵਰਸਿਟੀ 'ਚੋਂ ਨਿਕਾਲਤਾ, ਗਰੀਬ ਘਰ ਦਾ ਬੰਦਾ ਸੀ, ਅੰਦਰ ਵੈਰੀ ਮਿਸਟੀਰੀਅਸ ਸਰਕਮਸਟਾਂਸਿਸ, ਰੋਹਿਤ ਵੈਲਮੁੱਲਾ ਜਿਹੜਾ ਹੀ ਵਾਜ਼ ਫਾਊਂਡ ਹੰਗ, ਅਤੇ ਉਹਦੀ ਮਾਂ ਨੂੰ ਉਹਦੀ ਲਾਸ਼ ਵੀ ਨਹੀਂ ਦਿੱਤੀ, ਅਤੇ ਸੰਸਕਾਰ ਕਰ ਦਿੱਤਾ ਗਰੀਬ ਘਰ ਦਾ, ਇੱਕੋ ਇੱਕ ਚਾਨਣ ਸੀ, ਰੋਟੀ ਦਾ ਸਾਰਾ ਸਾਧਨ ਉਹ ਸਾਰਾ ਜਾਂਦਾ ਲੱਗਾ। ਉਹਦੇ ਵਾਸਤੇ ਅਸੀਂ ਪਿਛਲੇ ਫਰਾਈਡੇ ਹਰੇਕ ਘੱਟ ਗਿਣਤੀ ਨੇ ਇਕੱਠੇ ਹੋ ਕੇ ਜਿਹੜੀ ਇੰਡੀਅਨ ਕੌਂਸਲਟ ਆ ਉੱਥੇ ਅਸੀਂ ਡੈਮੋਸਟ੍ਰੇਸ਼ਨ ਕੀਤੀ ਆ, ਔਰ ਉਹਦੇ ਵਿੱਚ ਪ੍ਰੈਸ਼ਰ ਥੱਲੇ ਆ ਕੇ ਜਿਹੜਾ ਕੌਂਸਲਰ ਸੀ ਉਹਨੇ ਬਾਹਰ ਆਇਆ, ਉਹਨੇ ਸਾਡੀ ਜਿਹੜੀ ਮੈਮੋਰੈਂਡਮ ਉਹ ਵੀ ਲਈ,
ਅਤੇ ਨਾਲ ਨਾਲ ਜਿਹੜੀ ਇੰਡੀਆ ਦੀਆਂ ਔਰਗਨਾਈਜੇਸ਼ਨ ਮੂਲ ਨਿਵਾਸੀ ਸੰਘ ਜਿਹੜੀ ਉੱਥੇ ਦੀ ਔਰਗਨਾਈਜੇਸ਼ਨ ਉਹਨਾਂ ਦਾ ਮੈਮੋਰੈਂਡਮ, ਤਾਂ ਕਿ ਜਿਹੜੀ ਉੱਥੇ ਦੀ ਆਵਾਜ਼ ਇੱਥੇ ਦੀ ਆਵਾਜ਼ ਇੱਕ ਡਾਇਰੈਕਸ਼ਨ ਦੇ ਵਿੱਚੋਂ ਅਸੀਂ ਦਿੱਤੀ ਆ, ਉਹਦੇ ਰਿਜ਼ਲਟ ਦੇ ਵਜੋਂ ਔਰਗਨਾਈਜੇਸ਼ਨ ਆਫ ਮਨੋਰਿਟੀ ਤੋਂ ਪ੍ਰੇਰਨਾ ਲੈ ਕੇ ਲੁਧਿਆਣੇ ਵਿੱਚ ਪੰਜਾਬ ਦੇ ਵਿੱਚ ਇੱਕ ਬਹੁਤ ਮੈਂ ਸਮਝਦਾ ਵੀ ਕੁਝ 80-90 ਬੰਦਿਆਂ ਦਾ ਇਕੱਠ ਹੋਇਆ, ਉਹਨਾਂ ਨੇ ਇੱਕ ਰੋਸ ਮੁਜ਼ਾਹਰਾ ਕੀਤਾ, ਉਹ ਵੀ ਅਸੀਂ ਉਹਨਾਂ ਨੂੰ ਬਰੀਫ ਕੀਤਾ ਅਤੇ ਸਾਰੀ ਇਨਫੋਰਮੇਸ਼ਨ ਦਿੱਤੀ ਆ। ਸੋ ਜਿਹੜੀ ਗੱਲ ਇਹ ਸੀ ਵੀ ਇਹ ਬੜਾ ਕੁਆਇਟ ਇਸ਼ੂ ਸੀ, ਸਡਨਲੀ ਇਟ ਇਜ਼ ਸਪੀਕਿੰਗ ਅ ਪੋਪੂਲੈਰਿਟੀ ਟੂਵਰਡ ਦ ਵੈਸਟ, ਹਾਂਜੀ ਹੋਰ ਕੌਮਾਂ ਨਾਲ ਜੁੜ ਗਈਆਂ ਅਤੇ ਸੈਨ ਫਰਾਂਸਿਸਕੋ ਉਹ ਇਕੱਲੇ ਇੱਕ ਮਨੋਰਿਟੀ ਔਰਗਨਾਈਜੇਸ਼ਨ ਦੇ ਨਾਲ ਜਿਹੜੀ ਦਲਿਤ ਬਰਾਦਰੀ ਸੀ, ਮੁਸਲਮਾਨ, ਸਿੱਖ, ਈਸਾਈ, ਈਵਨ ਅਫਰੀਕਨ ਅਮੈਰੀਕਨ ਵੀ ਜਿਹੜੇ ਸਾਡੇ ਨਾਲ ਕੰਮ ਕਰਦੇ ਨੇ, ਜਿਹੜੇ ਕਈ ਇਸ਼ੂ ਦੇ ਜੁੜੇ, ਉਹ ਵੀ ਉੱਥੇ ਆ ਗਏ, ਉਹਨੇ ਸ਼ਮੂਲੀਅਤ ਦਿੱਤੀ ਸੀ। ਸੋ ਭਜਨ ਸਿੰਘ ਜੀ, ਇਹ ਦੇਖਿਆ ਗਿਆ ਵੀ ਜਿਹੜੀ ਤੁਸੀਂ ਬੜੀ ਸੋਹਣੀ ਗੱਲ ਕੀਤੀ ਵੀ ਜੋ ਗੁਰੂ ਨਾਨਕ ਦਾ ਮੈਸੇਜ ਸੀ ਉਹ ਤਾਂ ਸਰਬ ਦੇ ਭਲੇ ਦਾ ਸੀ, ਪਰ ਅੱਜ ਟ੍ਰੈਜਡੀ ਇਹ ਹੈਗੀ ਆ ਵੀ ਜਿਹੜੀ ਸਿੱਖ ਕਮਿਊਨਿਟੀ ਆ ਜਿਹਨੂੰ ਕਿ ਇਸ ਚੀਜ਼ 'ਚ ਲੀਡਰ ਹੋਣਾ ਚਾਹੀਦਾ ਇਨਸਾਫ ਦੇ ਲਈ, ਮਨੁੱਖੀ ਅਧਿਕਾਰਾਂ ਲਈ, ਪਰ ਉਹਨਾਂ ਦੀ ਪੋਲੀਟੀਕਲ ਸਾਂਝ ਵੀ ਉਹਨਾਂ ਨਾਲ ਆ ਜਿਹੜੇ ਕਿ ਮਨੁੱਖੀ ਹੱਕਾਂ ਦਾ ਘਾਣ ਕਰਦੇ ਨੇ, ਅਤੇ ਦੂਜੇ ਪਾਸੇ ਸਾਡੇ ਜਿਹੜੇ ਮੇਨ ਔਰਗਨਾਈਜੇਸ਼ਨ ਜਾਂ ਮੇਨ ਇੰਸਟੀਟਿਊਸ਼ਨ ਨੇ ਸਾਡੇ ਗੁਰੂ ਘਰ ਨੇ, ਉਹ ਜ਼ਿਆਦਾਤਰ ਉਹਨਾਂ ਦਾ ਜਿਹੜਾ ਰੁਝਾਨ ਆ ਉਹ ਰਿਚੁਅਲਸ ਵਾਲਾ, ਵੀ ਪੈਸੇ ਕਿਸੇ ਨੂੰ ਦੇ ਕੇ ਪਾਠ ਕਰਾ ਲਿਆ, ਲੰਗਰ ਛਕ ਲਿਆ, ਪਰ ਅਸੀਂ ਜਿਹੜਾ ਸਾਡਾ ਮਕਸਦ ਸੀ ਵੀ ਆਪਣੇ ਆਂਢੀਆਂ ਗੁਆਂਢੀਆਂ ਦਾ ਜਾਂ ਆਪਣੇ ਸਮਾਜ ਨੂੰ ਸੁਧਾਰਨ ਦਾ ਜਾਂ ਇੱਕ ਆਵਾਜ਼ ਬਣਨਾ ਸਾਰਿਆਂ ਲਈ, ਸਿੱਖਾਂ ਨੂੰ ਸਰਦਾਰ ਕਿਹਾ ਜਾਂਦਾ ਸੀ ਵੀ ਉਹ ਲੀਡਰ ਨੇ, ਸਰਦਾਰ ਇਕੱਲੀ ਪੱਗ ਨਾਲ ਨਹੀਂ ਤੁਸੀਂ ਬਣਦੇ, ਸਰਦਾਰ ਦਾ ਮਤਲਬ ਸੀ ਵੀ ਉਹ ਸਾਰੇ ਸਮਾਜ ਨੂੰ ਸੁਧਾਰਨ ਵਾਲੇ ਇੱਕ ਐਕਟਿਵਿਸਟ ਨੇ। ਕੋਈ ਜ਼ਮਾਨਾ ਸੀ ਵੀ ਸਿੱਖ ਇੰਡੀਆ 'ਚ ਕਿਤੇ ਵੀ ਜਾਂਦਾ ਸੀ ਉਹਦੀ ਬੜੀ ਮਾਣ ਇੱਜ਼ਤ ਹੁੰਦੀ ਸੀ, ਪਰ ਅੱਜ ਸਾਡਾ ਜਿਹੜਾ ਅਕਸ ਆ ਉਹ ਬੜਾ ਡਿਫਰੈਂਟ ਹੋ ਗਿਆ ਹੈਗਾ, ਬੜਾ ਮਟੀਰੀਅਲਿਸਟਿਕ ਸੋਚ ਹੋ ਗਈ ਆ। ਅਤੇ ਤੁਸੀਂ ਕੀ ਕੋਸ਼ਿਸ਼ ਕਰ ਰਹੇ ਹੋ ਵੀ ਜਿਹੜੇ ਸਾਡੇ ਲੋਕਾਂ ਦੀ ਸੋਚ ਬਦਲੇ, ਅਸੀਂ ਇੱਕ ਗਲੋਬਲ ਸਿਟੀਜ਼ਨ ਦੇ ਤੌਰ 'ਤੇ ਆਪਣੇ ਆਪ ਨੂੰ ਪੇਸ਼ ਕਰੀਏ ਅਤੇ ਦੂਜੀਆਂ, ਮੇਰੇ ਖਿਆਲ ਜ਼ਿਆਦਾ ਲੋੜ ਸਾਡੀ ਆਪਣੀ ਕਮਿਊਨਿਟੀ 'ਚ ਆ ਲੋਕਾਂ ਨੂੰ ਜਾਗਰੂਕ ਕਰਨ ਲਈ, ਉਹਦੇ ਬਾਰੇ ਵੀ ਕੋਈ ਉਪਰਾਲਾ ਕਰ ਰਹੇ ਹੋ? ਹਾਂਜੀ, ਉਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਿੱਖ ਫਾਊਂਡੇਸ਼ਨ ਇਸੇ ਕਰਕੇ ਖੜ੍ਹੀ ਕੀਤੀ ਆ, ਉਹਦੇ ਉੱਤੇ ਬਹੁਤ ਸਾਰੇ ਅਸੀਂ ਜਿਹੜੇ ਇਹ ਇਸ਼ੂ ਤੁਸੀਂ ਬੜਾ ਅਹਿਮ ਟੱਚ ਕੀਤਾ, ਕਿਉਂਕਿ ਜਿਹੜਾ ਗੁਰੂ ਪਾਤਸ਼ਾਹ ਦਾ ਮਿਸ਼ਨ ਸੀ ਨਾ, ਅਸੀਂ ਉਹਦੇ ਹੈਗੇ ਸੀ ਕੈਪਟਨ, ਉਹ ਜਿਹੜੀ ਪੰਥ ਦੇ ਅਸੀਂ ਸ਼ਿਪ ਸੀ, ਮੂਲ ਨਿਵਾਸੀ ਲੋਕ ਜਿਹੜੇ ਗਰੀਬ ਲੋਕ ਸੀ ਉਹਨਾਂ ਦੀ ਅਸੀਂ ਆਵਾਜ਼ ਬਣਨਾ ਸੀ, ਔਰ ਸਿੱਖ ਵੀ ਇੱਕ ਬਹੁਤ ਲੰਮੀ ਲਾਈਨ ਦੇ ਵਿੱਚ ਆ ਕੇ ਖੜ੍ਹ ਗਏ ਆ, ਜਿਨ੍ਹਾਂ ਨੇ ਜਿਹੜੀ ਸੋਚ ਨੂੰ ਇਹ ਡਿਸਐਨਫਰੈਂਚਾਈਜ਼ ਕੀਤਾ ਸੀ, ਜਿਹੜੇ ਲੋਕਾਂ ਦੇ ਉੱਤੇ ਓਪਰੈਸ਼ਨ ਕਰਦੇ ਸੀ, ਜਿੱਦਾਂ ਉਹ ਬ੍ਰਾਹਮਣਵਾਦ ਇੱਕ ਸੋਚ ਆ, ਹਾਂਜੀ ਸੋ ਬ੍ਰਾਹਮਣਵਾਦ ਨੇ ਬੜੇ ਲੰਮੇ ਚਿਰ ਤੋਂ ਸਰਵਾਈਵ ਕੀਤਾ ਅਤੇ ਬਹੁਤ ਜ਼ੁਲਮ ਕੀਤਾ ਉਹਨਾਂ ਨੇ। ਜਿਹੜਾ ਬੁੱਧਿਸ ਸਟੇਟ ਆ, ਜਿਨ੍ਹਾਂ ਦੇ ਬੁੱਤ ਵੱਡੇ ਵੱਡੇ ਮਾਊਂਟਨਸ ਆਪਣੇ ਅਫਗਾਨਿਸਤਾਨ ਦੇ ਮਾਊਂਟਨਸ ਦੇ ਵਿੱਚ ਲੱਗੇ, ਐਡਾ ਵੱਡਾ ਰਾਜ ਸੀ, ਉਹਨੂੰ ਵੀ ਇਹੋ ਜਿਹੇ ਤੌਰ ਤਰੀਕੇ ਕਰਕੇ ਉਹ ਖਤਮ ਕਰ ਦਿੱਤਾ। ਸ਼ਿਵਾਜੀ ਮਰਾਠਾ, ਮਹਾਰਾਜਾ ਰਣਜੀਤ ਸਿੰਘ ਔਰ ਗੁਰੂ ਸਾਹਿਬਾਂ ਦੇ ਨਾਲ ਵੀ ਉਹਨਾਂ ਦੇ ਬਹੁਤ ਜ਼ਿਆਦਾ ਤਿੱਖੇ ਲੜਾਈਆਂ ਚੱਲਦੀਆਂ ਰਹੀਆਂ। ਸੋ ਸਿੱਖ ਇਸ ਵੇਲੇ ਉਹ ਲੰਮੀ ਲਾਈਨ ਦੇ ਵਿੱਚ ਖੜ੍ਹ ਚੱਲੇ ਨੇ ਜਾਂ ਖੜ੍ਹ ਗਏ ਨੇ, ਜਿਨ੍ਹਾਂ ਨੂੰ ਬ੍ਰਾਹਮਣਿਜ਼ਮ ਦੇ ਨਾਲ ਬ੍ਰਾਹਮਣਿਜ਼ਮ ਨੇ ਡਿਫੀਟ ਕੀਤਾ ਹੋਇਆ, ਉਹ ਲਾਈਨ 'ਚ ਅਸੀਂ ਖੜ੍ਹ ਗਏ ਹਾਂ ਇਸ ਵੇਲੇ। ਭਜਨ ਸਿੰਘ ਜੀ, ਅਸੀਂ ਕਿਸੇ ਨੂੰ ਮਾੜਾ ਕਹਿਣ ਦੀ ਬਜਾਏ, ਜਾਤਵਾਦ ਤਾਂ ਸਾਡੇ ਆਪਣੀ ਕਮਿਊਨਿਟੀ 'ਚ ਬਹੁਤ ਜ਼ਿਆਦਾ, ਬੇਸ਼ੱਕ ਸਾਡੇ ਧਰਮ ਦੇ ਵਿੱਚ ਨਹੀਂ, ਸਾਡੇ ਗ੍ਰੰਥਾਂ 'ਚ ਨਹੀਂ, ਪਰ ਸਾਡੇ ਸਮਾਜਿਕ ਜੀਵਨ ਦੇ ਵਿੱਚ ਜਿੰਨਾ ਜਾਤਪਾਤ ਮੈਂ ਵੇਖਦਾ, ਮੇਰੇ ਖਿਆਲ ਕਿ ਕਿਸੇ ਹੋਰ ਨਾਲੋਂ ਘੱਟ ਨਹੀਂ। ਇਹਦੇ ਬਾਰੇ ਤੁਹਾਡੀ ਕੀ ਰਾਏ ਆ? ਪਹਿਲੀ ਗੱਲ ਆ ਵੀ ਜਦੋਂ ਆਪਾਂ ਬ੍ਰਾਹਮਣਵਾਦ ਦੀ ਗੱਲ ਕਰਦੇ ਹਾਂ, ਆਪਾਂ ਕਿਸੇ ਵਿਅਕਤੀ ਦੀ ਗੱਲ ਜਾਂ ਕਿਸੇ ਇੱਕ ਗਰੁੱਪ ਦੀ ਗੱਲ ਨਹੀਂ ਕਰਦੇ, ਇੱਕ ਸੋਚ ਦੀ, ਇੱਕ ਫਿਲੋਸਫੀ ਦੀ, ਇੱਕ ਤੌਰ ਦੀ ਗੱਲ ਕਰ ਰਹੇ ਹਾਂ, ਹੈ ਨਾ। ਉਹ ਬ੍ਰਾਹਮਣਵਾਦ ਅੱਜ ਸਾਡੇ ਗੁਰੂ ਘਰਾਂ 'ਚ ਵੀ ਬਹੁਤ ਆ ਚੁੱਕਿਆ, ਹਾਂਜੀ, ਅਤੇ ਜਿਸ ਮਕਸਦ ਲਈ, ਜਿਸ ਸਮਾਜ ਲਈ ਅਕਾਲ ਤਖਤ ਸਾਹਿਬ, ਜਿਹੜਾ ਵੀ ਸੋਚੋ ਵੀ 1606 ਦੇ ਵਿੱਚ ਪੰਚਮ ਪਾਤਸ਼ਾਹ ਦੀ ਸ਼ਹੀਦੀ ਹੋਈ ਹੈ, ਜਿਹੜਾ 150 ਸਾਲ ਦੀ ਜਿਹੜੀ ਔਰਗਨਾਈਜੇਸ਼ਨ ਅਤੇ ਹੈਗੀ ਸੀ ਐਡੂਕੇਸ਼ਨ ਅਤੇ ਐਜੂਕੇਸ਼ਨ ਸਿੱਖੀ ਦੀ ਗੁਰੂ ਗ੍ਰੰਥ ਸਾਹਿਬ ਦੀ, 36 ਮਹਾਂਪੁਰਖਾਂ ਦੀ ਬਾਣੀ ਔਰ ਅੱਡ ਅੱਡ ਜਾਤਾਂ, ਅੱਡ ਅੱਡ ਪਾਤਾਂ, ਅੱਡ ਅੱਡ ਧਰਮ, ਕਿੱਦਾਂ ਸਾਰਿਆਂ ਨੇ ਇੱਕ ਮੁੱਠ ਹੋ ਕੇ ਇੱਕ ਸੋਚ, ਇੱਕ ਯੂਨੀਕ ਤੌਰ ਪੈਦਾ ਕਰ ਦਿੱਤੀ, ਹਾਂਜੀ। ਉਹਦੇ ਵਿੱਚ ਡਾਕਟਰ ਸਾਹਿਬ ਉਹ ਜਿਹੜੀ ਕੋਨਸੈਪਟ ਆ, ਠੀਕ ਨਹੀਂ, ਉਸ ਨੂੰ ਅਸੀਂ ਗਵਾ ਬੈਠੇ ਹਾਂ। 1606 'ਚ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੁੰਦੀ ਆ, 1609 'ਚ ਸਿੱਖੀ ਨੇ, ਸਿੱਖੀ ਤੌਰ ਨੇ ਅਕਾਲ ਤਖਤ ਲੈ ਲਿਆ ਸੀ। ਪਹਿਲਾ ਸੋਵਰਨ ਇੰਸਟੀਟਿਊਸ਼ਨ ਅਸ਼ੋਕਾ ਤੋਂ ਗ੍ਰੇਟ ਤੋਂ ਬਾਅਦ ਮੂਲ ਨਿਵਾਸੀਆਂ ਦੇ ਕੋਲ, ਗਰੀਬਾਂ ਕੋਲ, ਜਿਨ੍ਹਾਂ ਲਈ ਸਿੱਖੀ ਬਣੀ ਸੀ ਉਹਨਾਂ ਦੇ ਹੱਥ ਆ ਗਿਆ ਸੀ ਇੰਨੀ ਸ਼ੋਰਟ ਟਰਮ ਦੇ ਵਿੱਚ। ਔਰ ਉਹ ਜਿਹੜੇ ਇੰਸਟੀਟਿਊਸ਼ਨ ਨੇ ਅੱਜ ਜਿਸ ਸੋਚ ਨੂੰ
ਤਬਦੀਲ ਕਰਨ ਦੇ ਉੱਤੇ ਜਾਂ ਹਰਾਉਣ ਨੂੰ ਬਣੇ ਸੀ, ਉਹ ਸੋਚ ਉੱਤੇ ਹਾਵੀ ਹੋ ਗਈ ਹੈ। ਅੱਜ BJP ਔਰ ਅਕਾਲੀ ਦਲ, ਇਹ ਦੋਵੇਂ ਬ੍ਰਾਹਮਣ ਭਰਾ ਉੱਥੇ ਰਾਜ ਕਰ ਰਹੇ ਨੇ, ਇਹਦੇ ਵਿੱਚ ਕੋਈ ਡਾਊਟ ਵਾਲੀ ਗੱਲ ਨਹੀਂ। ਸਾਨੂੰ ਇਸ ਚੀਜ਼ 'ਤੇ ਬਹੁਤ ਜ਼ਿਆਦਾ ਸੰਗਤ ਨੂੰ, ਸਾਰੇ ਕੌਮ ਨੂੰ ਬਹੁਤ ਜ਼ਿਆਦਾ ਪਹਿਰਾ ਦੇਣ ਦੀ ਲੋੜ ਆ। ਇਹ ਹਕੀਕਤ ਆ ਗਈ ਹੈ ਇੱਥੇ। ਹਾਂ, ਮੈਂ ਕਿਹਾ ਲੰਮੀ ਲੜਾਈ ਦੇ ਵਿੱਚ ਆਪਾਂ ਖੜ ਗਏ। ਤੁਹਾਡੀਆਂ ਗੱਲਾਂ ਜਿਹੜੀਆਂ ਬੜੀਆਂ, ਆਪਾਂ ਇਹਨਾਂ 'ਤੇ ਹੋਰ ਵਿਚਾਰ ਕਰਨਾ, ਅਤੇ ਜਿਹੜਾ ਇਹ ਟੌਪਿਕ ਹੈਗਾ ਬੜਾ ਸੀਰੀਅਸ ਹੈਗਾ, ਅਤੇ ਸਮਾਜਿਕ ਵੀ ਆ, ਮਨੁੱਖੀ ਅਧਿਕਾਰਾਂ ਨਾਲ ਵੀ ਸੰਬੰਧ ਰੱਖਦਾ, ਸਿਆਸਤ ਨਾਲ ਵੀ ਅਤੇ ਧਰਮ ਨਾਲ ਤਾਂ ਇਹਦਾ ਸੰਬੰਧ ਹੈ ਹੀ ਹੈ। ਸੋ ਆਪਾਂ ਇਹ ਗੱਲਬਾਤ ਇੱਦਾਂ ਹੀ ਜਾਰੀ ਰੱਖਾਂਗੇ। ਪਲੀਜ਼ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਆਪਾਂ ਮਿਲਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਪਿਆਰੇ ਸਰੋਤਿਓ, ਤੁਹਾਡਾ ਡਾਕਟਰ ਕੰਗ ਸ਼ੋਅ ਵਿੱਚ ਇੱਕ ਵਾਰੀ ਫਿਰ ਤੋਂ ਵੈਲਕਮ ਜੀ ਆਇਆਂ ਨੂੰ। ਆਪਾਂ ਅੱਜ ਗੱਲ ਕਰ ਰਹੇ ਹਾਂ ਭਜਨ ਸਿੰਘ ਪਿੰਡਰ ਨਾਲ, ਜੋ ਕਿ ਡਾਇਰੈਕਟਰ ਨੇ ਮਨਿਓਰਟੀਜ਼ ਫੋਰ, ਜਿਹੜੀ ਔਰਗਨਾਈਜੇਸ਼ਨ ਮਨਿਓਰਟੀਜ਼ ਦੀ ਜਥੇਬੰਦੀ ਹੈਗੀ ਇੰਡੀਆ ਦੇ ਵਿੱਚ। ਸੋ ਭਜਨ ਸਿੰਘ ਜੀ, ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਸਿਆਸੀ ਪਾਰਟੀਆਂ ਦੇ ਵਿੱਚ ਨਾ ਜਾਈਏ। ਬੇਸਿਕਲੀ ਜਿਹੜੀ ਇਹ ਸੋਚ ਹੈ ਹਰ ਪਾਰਟੀ 'ਚ ਵੱਢ ਚੁੱਕੀ ਹੈ, ਇਕੱਲੀ ਇਹ ਆਪਾਂ ਅਕਾਲੀਆਂ ਜਾਂ BJP ਥਾਂ ਸੀਮਤ ਨਹੀਂ ਹੈ। ਖਾਸ ਕਰਕੇ ਇਹ ਤਾਂ ਸਾਡੇ ਅਮੈਰੀਕਾ 'ਚ ਜਿਹੜੇ ਸਿੱਖ ਬੈਠੇ ਨੇ, ਅਮੈਰੀਕਾ 'ਚ ਸਾਡੀਆਂ ਕਮਿਊਨਿਟੀ ਸਾਰਿਆਂ 'ਚ ਵੀ ਇਹ ਸੋਚ ਜਾਤ ਪਾਤ ਨਾਲ ਪ੍ਰਭਾਵਿਤ, ਜਿਹੜੀ ਸਾਡੀ ਗੁਰੂ ਸਾਹਿਬ ਦੀਆਂ ਬੇਸਿਕ ਵੈਲਿਊ ਸੀਗੀਆਂ, ਉਹਨਾਂ ਨੂੰ ਅਸੀਂ ਛੱਡ ਕੇ ਅੱਜ ਇੱਕ ਸਾਡੇ ਆਪਣੇ ਅਮੈਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ ਜਿਹੜੇ ਗੁਰਦੁਆਰੇ ਨੇ ਉਹ ਜਾਤਾਂ 'ਤੇ ਆਧਾਰਿਤ ਬਣ ਗਏ ਨੇ, ਅਤੇ ਇਹ ਚੀਜ਼ਾਂ ਨੂੰ ਕਿੱਦਾਂ ਬਦਲਿਆ ਜਾਵੇ? ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੇ ਵਿੱਚ ਐਜੂਕੇਸ਼ਨ ਦੀ ਬਹੁਤ ਘਾਟ ਆ। ਔਰ ਐਜੂਕੇਸ਼ਨ ਦਾ ਮਤਲਬ ਇਹ ਆ ਵੀ ਜੋ ਗੁਰੂ ਸਾਹਿਬ ਦਾ ਮਿਸ਼ਨ ਸੀ, ਜਿਸ ਮਕਸਦ ਲਈ ਆਪਾਂ ਦਿਨ ਦਿਹਾੜ ਮਨਾਉਂਦੇ ਹਾਂ, ਸਾਹਿਬਜ਼ਾਦਿਆਂ ਦੀ ਸ਼ਹੀਦੀ ਮਨਾਉਂਦੇ ਹਾਂ, ਜੇ ਤੁਸੀਂ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦੇ ਹਾਂ, ਨੌਵੇਂ ਪਾਤਸ਼ਾਹ ਨੂੰ ਪਿਆਰ ਕਰਦੇ ਹਾਂ, ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਆਪਣੀ ਚਰਬੀ ਢਾਲ ਕੇ ਇੱਕ ਮਿਸ਼ਨ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਔਰ ਜਾਤ ਪਾਤ ਦੇ ਸਾਰੀ ਉਹਨਾਂ ਨੇ ਆਪਣੀ ਜ਼ਿੰਦਗੀ, ਔਰ ਜਿਹੜੇ ਗੁਰੂ ਸਾਹਿਬ ਬਣਦੇ ਸੀ ਪਹਿਲੋਂ ਇੱਕ ਕਿਸਮ ਦਾ ਡੈਥ ਵਰੰਟ ਕਰਕੇ ਸਾਈਨ ਬੰਦ ਕਰਦੇ ਸੀ ਗੁਰੂ ਬਣਨਾ। ਗੁਰੂ ਸਾਹਿਬ ਨੇ ਆਪਣੇ ਬੱਚਿਆਂ ਨੂੰ ਸਿੱਧਾ ਜੰਗ ਔਰ ਟੱਕਰ, ਔਰ ਕਾਹਦੇ ਵਾਸਤੇ ਕੀਤਾ ਸਭ ਕੁਝ? ਕਿਉਂਕਿ ਬ੍ਰਾਹਮਣਵਾਦ ਇੱਕ ਸੋਚ ਆ ਜਿਹਨੇ ਬਹੁਤ ਸਦੀਆਂ ਤੋਂ ਲੋਕਾਂ ਨੂੰ ਚੰਗੇ ਭਲੇ ਤੁਰਦੇ ਫਿਰਦੇ ਇਨਸਾਨਾਂ ਨੂੰ ਪਸ਼ੂ ਬਣਾ ਦਿੱਤਾ ਸੀ। ਤੁਸੀਂ ਸਮਝਦੇ ਹੋ ਵੀ ਜਿਹੜੀ ਜਾਤੀਵਾਦ ਹੈ, ਜਾਂ ਤੁਸੀਂ ਬ੍ਰਾਹਮਣਵਾਦ ਦਾ ਵਰਡ ਯੂਜ਼ ਕਰ ਰਹੇ ਹੋ, ਨਸਲਵਾਦ, ਇਹ ਤਕਰੀਬਨ ਮਿਲੇ ਜੁਲੇ ਸੋਚ ਨਹੀਂ ਹੈਗੀ? ਇਹ ਬਿਲਕੁਲ ਸੋਚ ਹੈਗੀ ਆ, ਅਤੇ ਇਹ ਸਾਰੇ ਜਦੋਂ ਤੁਹਾਡੀ ਸੋਚ ਈਵਲ ਹੋਵੇ, ਤੁਸੀਂ ਕੋਈ ਵੀ ਤ੍ਰਿਕਸ ਕਿਤਾਬ ਦੇ ਵਿੱਚ ਬਾਹਰ ਨਹੀਂ ਰੱਖਦੇ, ਹਰੇਕ ਤ੍ਰਿਕ ਤੁਸੀਂ ਸਿਆਸਤ ਦੀ ਵਰਤੋਗੇ, ਤੁਸੀਂ ਪੋਲੀਟਿਕਸ। ਮੈਂ ਤੁਹਾਡੀ ਗੱਲ ਨੂੰ ਕੱਟਣਾ ਨਹੀਂ ਚਾਹੁੰਦਾ, ਤੁਸੀਂ ਇਹ ਦੱਸੋ ਵੀ ਅੱਜ ਜੇ ਤੁਸੀਂ 3 ਸੁਝਾਅ ਦਿਓਗੇ ਜਿਹੜੇ ਸਾਡੇ ਗੁਰੂ ਘਰਾਂ ਦੇ ਪ੍ਰਬੰਧ ਨੇ, ਬੇਸ਼ੱਕ ਜਿਵੇਂ ਮਰਜ਼ੀ ਆ, ਪਰ ਸਾਡੇ ਜਿਹੜੇ ਫਿਰ ਵੀ ਜਿਹੜੀ ਸਾਡੀ ਕਮਿਊਨਿਟੀ ਦੀ ਸੈਂਟਰਲ ਔਰਗਨਾਈਜੇਸ਼ਨਸ ਨੇ, ਜਿਹੜੀਆਂ ਮੋਸਟ ਪਾਵਰਫੁਲ ਔਰਗਨਾਈਜੇਸ਼ਨ ਨੇ, ਜਾਂ ਜਿਹਨਾਂ ਕੋਲ ਕਮਿਊਨਿਟੀ ਦੇ ਸਾਧਨ ਨੇ, ਉਹ ਗੁਰੂ ਘਰ ਨੇ, ਕਿਹੜੇ ਤੁਸੀਂ 3 ਚੀਜ਼ਾਂ ਰਿਕਮੈਂਡ ਕਰੋਗੇ ਵੀ ਗੁਰੂ ਘਰਾਂ 'ਚ ਸਾਨੂੰ ਬਦਲਣ ਦੀ ਲੋੜ ਹੈ, ਜਿਹਦੇ ਨਾਲ ਕਿ ਅਸੀਂ ਇਹ ਸੋਚ ਨੂੰ ਬਦਲ ਸਕੀਏ? ਪਹਿਲਾ ਸੁਝਾਅ ਹੈਗਾ ਵੀ ਚਾਹੇ ਗੁਰੂ ਘਰ ਹੋਵੇ, ਚਾਹੇ ਸਮਾਜ ਹੋਵੇ, ਨੇਸ਼ਨ ਹੋਵੇ, ਅਕਸਰ ਇਹ ਸਾਰੀਆਂ ਚੀਜ਼ਾਂ ਦੇ ਹਿੱਸੇਦਾਰ ਤਾਂ ਅਸੀਂ ਆਪ ਹੀ ਹਾਂ ਨਾ, ਜਿਹੜੀ ਸੰਗਤ ਕਹਿ ਲਓ, ਨੇਸ਼ਨ ਦੇ ਬੰਦੇ ਕਹਿ ਲਓ, ਸਮਾਜ ਦੇ ਬੰਦੇ ਕਹਿ ਲਓ। ਸੋ ਮੇਰੇ ਖਿਆਲ ਦੇ ਵਿੱਚ ਆ ਵੀ ਇੰਟਰੋਸਪੈਕਸ਼ਨ ਕਰਨ ਦੀ ਬਹੁਤ ਲੋੜ ਆ, ਅੰਦਰੂਨੀ ਸਾਨੂੰ ਪੜਚੋਲ ਕਰਨ ਦੀ ਲੋੜ, ਸਾਡੇ ਕਿਹੜੀਆਂ ਕਮਜ਼ੋਰੀਆਂ, ਉਹਦੇ ਵਿੱਚ ਬਹੁਤ ਸਾਰਾ ਇੰਟਲੈਕਚੁਅਲ ਸਾਨੂੰ ਇੰਟਲੈਕਚੁਅਲ, ਇਕਨੋਮਿਕਲ ਔਰ ਹਰੇਕ ਤਰੀਕੇ ਦਾ, ਖਾਸ ਕਰਕੇ ਜਿਹੜੀ ਸਿੱਖੀ ਐਂਗਲ ਦੀ ਜਿਹੜੀ ਸਾਡੀ ਹੈਗੀ ਐਜੂਕੇਸ਼ਨ ਗੁਰੂ ਘਰਾਂ ਵਿੱਚ, ਉਹਦੇ ਵਿੱਚ ਸਾਨੂੰ ਖੁੱਲ੍ਹ ਹੋਣੀ ਚਾਹੀਦੀ ਵਿਚਾਰਾਂ 'ਚ। ਪਹਿਲੀ ਗੱਲ ਆ, ਗੁਰੂ ਘਰਾਂ ਦੇ ਵਿਚਾਰਾਂ ਦੀ ਖੁੱਲ੍ਹ ਨਹੀਂ ਰਹੀ, ਨੰਬਰ 1 ਪ੍ਰੋਬਲਮ ਇਹ ਆ। ਉੱਥੇ ਹੈਗੀ ਆ ਵੀ ਦੇਖਾ ਦੇਖੀ, ਤੁਸੀਂ ਕੰਮ ਕਰੀ ਜਾਓ, ਜਿਹੜਾ ਬੰਦਾ ਕੁਐਸਚਨ ਕਰਦਾ ਔਰ ਉਦੋਂ ਉਹਨੂੰ ਉੱਥੇ ਮਸਲ ਪਾਵਰ ਦਿਖਾ ਕੇ ਉਹਨੂੰ ਉੱਥੇ ਰਿਮੂਵ ਕੀਤਾ ਜਾਂਦਾ, ਬਾਹਰ ਕੱਢਣਾ। ਔਰ ਸਭ ਤੋਂ ਵੱਡੀ ਬਿਮਾਰੀ ਹੈਗੀ ਇੱਥੇ ਇੱਕ ਹੋਰ, ਇਲੈਕਸ਼ਨਸ, ਠੀਕ ਨਹੀਂ? ਇਹਦੇ 'ਚ ਬੜੀਆਂ ਡੂੰਘੀਆਂ ਸਾਨੂੰ ਵਿਚਾਰਾਂ ਕਰਨੀਆਂ ਚਾਹੀਦੀਆਂ ਵੀ ਇਹ ਜਿਹੜੀਆਂ ਚੀਜ਼ਾਂ ਇਲੈਕਸ਼ਨਸ ਆ ਸਾਰੀਆਂ, ਇਹਦੀ ਕਿੱਦਾਂ ਜਿਹੜੀ ਸਮਾਜਿਕ ਗੁਰੂ ਦਾ ਮਿਸ਼ਨਸ ਆ ਸਾਰਾ, ਉਹ ਸਾਨੂੰ ਨੇੜੇ ਲਿਆਉਂਦੀਆਂ ਜਾਂ ਦੂਰ ਕਰਦੀਆਂ? ਜਿਹੜਾ ਸਿੰਘ ਆ ਉਹਦੀ ਜਾਤ ਨਹੀਂ, ਜਿਹੜਾ ਜਾਜ ਬਿਲੀਵ ਕਰਦਾ ਉਹ ਸਿੰਘ ਨਹੀਂ ਗੇ। ਬੜੇ ਸਿੰਪਲ ਇਹ ਹੈਗੇ ਨੇ ਪ੍ਰਿੰਸੀਪਲ ਗੁਰੂ ਸਾਹਿਬ ਦੇ। ਸੋ ਸਭ ਤੋਂ ਪਹਿਲਾਂ ਵੀ ਜਿਹੜੇ ਕਮੇਟੀ 'ਚ ਆਉਂਦੇ ਨੇ ਉਹਨਾਂ ਨੂੰ ਆਪਣੀ ਪੜਚੋਲ ਕਰਨੀ ਚਾਹੀਦੀ ਵੀ ਜੋ ਗੁਰੂ ਦੇ ਮਿਸ਼ਨ ਲਈ ਮੈਂ ਇੱਥੇ ਸੇਵਾ ਲਈ, ਮੈਨੂੰ ਮਿਸ਼ਨ ਦਾ ਪਤਾ, ਮੈਨੂੰ ਕਲੈਰਿਟੀ ਹੈਗੀ ਆ। ਪਹਿਲੀ ਗੱਲ ਆ, ਉਹ ਹੀ ਬੰਦਾ ਮਿਸ਼ਨ ਦੇ ਉੱਤੇ ਆਉਣਾ ਚਾਹੀਦਾ ਜਿਹਨੂੰ ਮਿਸ਼ਨ ਦੀ ਕਲੈਰਿਟੀ ਆ, ਜਿਹਨੂੰ ਆਪ ਨਹੀਂ ਪਤਾ ਮਿਸ਼ਨ ਕੀ ਆ, ਅਤੇ ਜਿਹੜਾ ਆਪ ਹੀ ਬਲਾਈਂਡ ਆ ਉਹਨੇ ਦੂਜਿਆਂ ਨੂੰ ਕੀ ਲੀਡ ਕਰਨਾ? ਪਰ ਅਕਸਰ ਕਿਹਾ ਜਾਂਦਾ ਵੀ ਇਹ ਲੀਡਰਾਂ ਦਾ ਕਸੂਰ ਆ ਜਾਂ ਸੰਗਤ ਦਾ ਕਸੂਰ ਆ ਜਾਂ ਦੋਨਾਂ ਦਾ ਕਸੂਰ ਆ? ਇਹ ਵੇਖੋ, ਸੰਗਤ ਅਤੇ ਲੀਡਰ, ਇਹਨੂੰ ਤੁਸੀਂ ਵੱਖ ਵੱਖ ਨਹੀਂ ਕਰ ਸਕਦੇ,
ਠੀਕ ਨਹੀਂ। ਇਹਦੇ ਵਿੱਚ ਜਿਹੜਾ ਇੰਡੀਵਿਜੁਅਲ ਬੰਦਾ ਹੈਗਾ, ਇੰਡੀਵਿਜੁਅਲ ਬੰਦੇ ਨੂੰ ਸਟਰੋਂਗ ਹੋਣਾ, ਸਹੀ ਸਿੱਖੀ ਦੀ ਸੇਵਾ ਉਹ ਕਰੇ ਇੰਡੀਵਿਜੁਅਲ ਤੌਰ 'ਤੇ ਜੋ ਗੁਰੂ ਨਾਲ ਪਿਆਰ ਕਰਦਾ, ਗੁਰੂ ਦੇ ਮਿਸ਼ਨ ਨੂੰ ਸਮਝੇ ਵੀ ਗੁਰੂ ਨੇ ਇਹ ਸਿੱਖੀ ਮਿਸ਼ਨ ਕਿਉਂ ਤੋਰਿਆ ਸੀ। ਨਹੀਂ ਪਰ ਆਪਾਂ ਇਹ ਆਪਣੇ ਕੋਲ ਕਿਹੜੇ ਕੋਈ ਇੱਦਾਂ ਦਾ ਔਜ਼ਾਰ ਆ ਜਾਂ ਥਰਮਾਮੀਟਰ ਲਾ ਕੇ ਦੇਖ ਲਾਂਗੇ ਵੀ ਇਹ ਬੰਦਾ ਚੰਗਾ ਸਿੱਖ ਹੈ ਜਾਂ ਮਾੜਾ ਸਿੱਖ ਹੈ? ਕੋਈ ਸਿੱਖੀ ਇਕੱਲੀ ਪਹਿਰਾਵੇ ਤਾਂ ਹੀ ਸੀਮਤ ਤਾਂ ਹੈ ਨਹੀਂ, ਸਿੱਖੀ ਤਾਂ ਵਿਚਾਰਾਂ ਦੀ ਗੱਲ ਕਰ ਰਹੇ ਆਪਾਂ। ਪਰ ਆਪਾਂ ਕੀ ਮਾਪਦੰਡ ਜਾਂ ਕੀ ਆਪਣੇ ਕੋਲ ਇੱਦਾਂ ਦਾ ਸਿਸਟਮ ਹੈ ਵੀ ਜਿਹਦੇ ਨਾਲ ਆਪਾਂ ਜਾਂ ਜਿਹੜੀ ਸੰਗਤ ਹੈ ਉਹ ਬੰਦੇ ਨੂੰ ਸਕਰੀਨ ਕਰ ਸਕੇ ਵੀ ਇਹ ਬੰਦਾ ਰਾਈਟ ਬੰਦਾ ਸਾਨੂੰ ਰਿਪ੍ਰਜੈਂਟ ਕਰ ਸਕਦਾ? ਅੱਜ ਕੱਲ੍ਹ ਤਾਂ ਇਹ ਹੋਇਆ ਹੋਇਆ ਵੀ ਕਈ ਜਗ੍ਹਾ ਤਾਂ ਸੰਗਤ ਦੀ ਗੱਲ ਸੁਣੀ ਨਹੀਂ ਜਾਂਦੀ ਅਤੇ ਕਈ ਜਗ੍ਹਾ ਸੰਗਤ ਸੁੱਤੀ ਪਈ ਆ। ਸੋ ਅੱਜ ਇਹ ਅੱਜ ਸਾਡੀ ਕਮਿਊਨਿਟੀ ਦੀ ਐਡੀ ਮੱਧਭਾਗੀ ਹਾਲਾਤ ਹੋਏ ਹੋਈ ਆ ਵੀ ਇਹਦਾ ਕੋਈ ਸਾਨੂੰ ਕੋਈ ਸੈਮੀਨਾਰ, ਕੋਈ ਡਿਸਕਸ਼ਨ, ਕੋਈ ਡਿਬੇਟ, ਕੋਈ ਇਸ ਚੀਜ਼ ਦੇ ਬਾਰੇ ਤੁਹਾਡੀ ਕੋਈ ਰਾਏ ਹੈ ਵੀ ਇਹ 'ਚ ਕੋਈ ਹੱਲ ਕੱਢਿਆ ਜਾ ਸਕੇ? ਜਿਹੜੇ ਸੈਮੀਨਾਰ ਨੇ, ਡਿਬੇਟ ਨੇ, ਇਹ ਉਹੀ ਬੰਦੇ ਕਰਨਗੇ ਜਿਨ੍ਹਾਂ ਨੂੰ ਕੁਝ ਸੋਝੀ ਹੈਗੀ ਆ। ਜਿਹੜੀ ਇਸ਼ੂ ਹੈਗੀ ਸਾਡੀ ਕਮਿਊਨਿਟੀ ਦੀ, ਉਹ ਇੱਕ ਇਸ਼ੂ ਹੈਗੀ ਆ ਵੀ ਸਾਡੀ ਜਿਹੜੀ ਇੰਡੀਵਿਜੁਅਲ ਬੰਦੇ ਉਹਨਾਂ ਦੀ ਇੰਡੀਵਿਜੁਅਲ ਸੋਚ ਨਹੀਂ ਗੀ, ਇੰਡੀਵਿਜੁਅਲ ਤੌਰ 'ਤੇ ਬੰਦੇ ਬਹੁਤ ਕਮਜ਼ੋਰ ਨੇ ਸੋਚ ਪੱਖੋਂ, ਅਤੇ ਸਮੱਸਿਆ ਇਹ ਬਣ ਜਾਂਦੀ ਆ ਜਿੱਦਾਂ ਅਸੀਂ ਕੀ ਹਾਂ ਵੀ ਇਹਦੇ ਨਾਲ ਕਬੱਡੀ ਦੇ ਬੰਦੇ ਜੁੜੇ ਨੇ, ਇਹਦੇ ਕੋਲ ਪੈਸੇ ਆ, ਇਹਦੇ ਕੋਲ ਅਖਬਾਰ ਆ, ਇਹਦੇ ਕੋਲ ਮੀਡੀਆ, ਉਹ ਬੰਦਿਆਂ ਦੀ ਇੰਟਰਸਟ ਸਰਵ ਹੋ ਜਾਂਦੀ ਆ। ਜਿਹੜੇ ਮੈਜੋਰਿਟੀ ਬੰਦੇ ਨੇ ਉਹ ਪੈਸੇ ਦੇ ਪ੍ਰਭਾਵ ਥੱਲੇ, ਕੁਝ ਬੰਦੇ ਦੇ ਅਸਰ ਰਸੂਖ ਥੱਲੇ, ਉਹਦੇ ਪ੍ਰਭਾਵ ਥੱਲੇ ਆ ਕੇ ਬਲਾਈਂਡਲੀ ਫੋਲੋ ਕਰਨ ਲੱਗ ਪੈਂਦੇ ਨੇ। ਜਿਹੜਾ ਇੰਡੀਵਿਜੁਅਲ ਬੰਦਾ ਸਟਰੋਂਗ ਹੋਵੇ ਉਹਨੂੰ ਜਾਣਕਾਰੀ ਲੈਣੀ ਚਾਹੀਦੀ, ਬਹੁਤ ਜਾਣਕਾਰੀ ਮਿਲ ਸਕਦੀ ਆ। ਇਹ ਸਿੱਖ ਦਾ ਕੰਮ ਹੈਗਾ ਸਿੱਖਣਾ, ਸਾਨੂੰ ਸਿੱਖੀ ਤੋਂ ਵਾਂਝਾ ਰੱਖਿਆ। ਤੁਸੀਂ ਪੜ੍ਹ ਨਹੀਂ ਸਕਦੇ, ਹਥਿਆਰ ਨਹੀਂ ਸਿੱਖ ਸਕਦੇ, ਲਿਖ ਨਹੀਂ, ਸਦੀਆਂ ਤੋਂ ਸਾਡੇ ਨਾਲ ਇਹ ਧੱਕਾ ਹੁੰਦਾ ਆ। ਅਤੇ ਜਿਹੜੀ ਆ ਖਾਸ ਕਰਕੇ ਜਿੱਦਾਂ ਆਪਾਂ ਜੱਟ ਬਰਾਦਰੀ ਆ ਬਹੁਤ ਸਾਰੀ, ਹੁਣ ਜੱਟ ਬਰਾਦਰੀ ਨੂੰ ਖੁਦ ਅਹਿਸਾਸ ਹੋਣਾ ਚਾਹੀਦਾ ਵੀ ਉਹ ਵੀ ਸ਼ੂਦਰਾਂ ਥੱਲੇ ਆਉਂਦੇ ਨੇ, ਨਾ ਕਿ ਆਪਾਂ ਕਹੀਏ ਵੀ ਅਸੀਂ ਸਾਡੀ ਕਾਸਟ ਬਹੁਤ ਹਾਈ ਆ। ਇੱਦਾਂ ਜਿਹੜਾ ਉੱਚੀ ਬਰਾਦਰੀ ਵਾਲਾ ਉਹ ਜਿਹੜਾ ਨੀਵਾਂ ਉਹਦੀ ਕਾਪੀ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਨਫ਼ਰਤ ਕਰਦਾ। ਇੱਦਾਂ ਗਾਂਹ ਦੀ ਗਾਂਹ ਇਹ ਸਿਸਟਮ ਬਣਿਆ। ਗੁਰੂ ਸਾਹਿਬ ਨੇ ਸਿਸਟਮ ਫਲੈਟ ਕਰ ਦਿੱਤਾ ਸੀ, ਅਸੀਂ ਫਿਰ ਸਿਸਟਮ ਜਾਤੀ ਬਰਾਦਰੀ ਦਾ ਫਿਰ ਖੜ੍ਹਾ ਕੀਤਾ। ਅਤੇ ਇੰਡੀਵਿਜੁਅਲ ਬੰਦੇ ਨੂੰ ਬਹੁਤ ਸਾਰੇ ਸਾਧਨ ਨੇ, ਇੰਟਰਨੈਟ ਨੇ, ਕੈਸਟਾਂ ਨੇ, ਜਪਜੀ ਸਾਹਿਬ ਦੀਆਂ ਵਿਆਖਿਆ, ਅੱਡ ਅੱਡ ਤਰ੍ਹਾਂ ਦੀ ਉਹ ਗਿਆਨ ਲੈਣ ਦੀ ਭੁੱਖ ਹੋਣੀ ਚਾਹੀਦੀ। ਤੁਹਾਨੂੰ ਮਹਾਰਾਜ ਨੇ ਕਿਹਾ ਵੀ ਸਿੱਖੋ, ਤੁਹਾਡਾ ਕੰਮ ਹੈਗਾ ਸਿੱਖਣਾ। ਜਿਸ ਨੌਲੇਜ ਦਾ ਤੁਹਾਨੂੰ ਵਾਂਝਾ ਰੱਖਿਆ ਉਹ ਗਿਆਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ, ਉਹਦੀ ਪੜਚੋਲ ਕਰਨੀ, ਉਹਦੇ 'ਤੇ ਐਕਟ ਕਰਨਾ, ਉਹਨੂੰ ਪਿਆਰ ਕਰਨਾ, ਇਹ ਸਾਡਾ ਇੰਡੀਵਿਜੁਅਲ ਫਰਜ਼ ਆ, ਫਿਰ ਅਸੀਂ ਚੰਗੀ ਐਕਟਿੰਗ। ਤੁਹਾਨੂੰ ਕੋਈ ਉਮੀਦ ਹੈ ਯੰਗ ਜਨਰੇਸ਼ਨ ਇਹ ਚੀਜ਼ ਨੂੰ ਬਦਲੇਗੀ? ਅੱਗੇ ਹੋਪ ਨਜ਼ਰ ਆਉਂਦੀ ਆ? ਦੇਖੋ ਜਿਹੜੀ ਯੰਗ ਜਨਰੇਸ਼ਨ ਜਿਸ ਜਿੰਨਾ ਕੁ ਸਾਨੂੰ ਜਿੰਨੇ ਕੁ ਮਿੱਠੇ ਫਰੂਟ ਅਸੀਂ ਦਿੰਦੇ ਹਾਂ ਉਨੇ ਗਾਂਹ ਦਰਖਤ ਲੱਗਣੇ ਆ ਯੰਗ ਜਨਰੇਸ਼ਨ ਐਕਸੈਸ ਹੈ ਨਾ। ਦੇਖੋ ਇਹ ਜ਼ਮਾਨਾ ਬਦਲ ਗਿਆ, ਪਹਿਲਾਂ ਜਿਹੜੀ ਸਾਡੇ ਵਾਲੀ ਜਨਰੇਸ਼ਨ ਸੀ ਜਦੋਂ ਅਸੀਂ ਯੰਗ ਸੀ ਸਾਨੂੰ ਜਿਹੜੇ ਸਿੱਖਣ ਦੇ ਸਾਧਨ ਸੀਮਤ ਸੀ। ਹੁਣ ਤੁਸੀਂ ਮੈਂਸ਼ਨ ਕੀਤਾ ਵੀ ਆਡੀਓ ਵਿਜ਼ੂਅਲ ਏਡਸ ਨੇ, ਇੰਟਰਨੈਟ ਆ, ਟੀ ਵੀ ਆ, ਮੀਡੀਆ, ਲੋਕਾਂ ਨੂੰ ਬਹੁਤ ਜ਼ਿਆਦਾ ਐਕਸੈਸ ਹੈ ਇਨਫੋਰਮੇਸ਼ਨ, ਕਈ ਚੰਗੀ ਆ ਅਤੇ ਕਈ ਮਾੜੀ ਆ। ਅਤੇ ਕੋਈ ਤੁਹਾਨੂੰ ਉਮੀਦ ਨਜ਼ਰ ਆਉਂਦੀ ਆ ਵੀ ਇਹਨੂੰ ਚੰਗੇ ਪਾਸੇ ਲਿਜਾਇਆ ਜਾ ਸਕਦਾ? ਦੇਖੋ ਉਮੀਦ ਤਾਂ ਹਮੇਸ਼ਾ ਹੈਗੀ ਆ, ਹਾਂਜੀ, ਪਰ ਉਮੀਦ ਦੇ ਨਾਲ ਜਿਹੜਾ ਤੁਹਾਡਾ ਕੁਐਸਚਨ ਆ ਵੀ ਅਸੀਂ ਬਹੁਤ ਸਾਰੀਆਂ ਰਿਸਪੋਂਸੀਬਿਲਿਟੀਆਂ ਬਲਾਈਂਡਲੀ ਸੁੱਟ ਦਿੰਦੇ ਵੀ ਚਲੋ ਇਹ ਨੌਜਵਾਨ ਪਨੀਰੀ ਕਰੂ, ਇਹ ਜਿਹੜਾ ਬਲੈਂਕਟ ਅਸੀਂ ਇੰਡੋਰਸਮੈਂਟ ਕਰਦੇ ਹਾਂ ਨੌਜਵਾਨ ਪਨੀਰੀ ਦਾ, ਇਹ ਕੋਈ ਬਾਹਲੀ ਸਿਆਣੀ ਗੱਲ ਨਹੀਂ। ਨੌਜਵਾਨ ਪਨੀਰੀ ਵੀ ਸਾਡਾ ਹੀ ਆਫ ਸਪ੍ਰਿੰਗਸ ਨੇ, ਉਹਨਾਂ ਵਿੱਚ ਵੀ ਗਰੁੱਪਿਜ਼ਮ ਤੋਂ ਲੈ ਕੇ ਈਗੋ ਲੈ ਕੇ ਬਹੁਤ ਸਾਰੀ ਕੱਟੜਵਾਤਾ ਆਈ ਜਾਂਦੀ ਹੈ ਨੌਜਵਾਨਾਂ 'ਚ, ਉਹ ਟੋਟਲੀ ਬਲਾਈਂਡਡ ਨੇ। ਮੈਂ ਤਾਂ ਹੈਰਾਨ ਹਾਂ ਵੀ ਇਹ ਜਿਹੜੀਆਂ ਚੀਜ਼ਾਂ ਦਾ ਬੈਲੈਂਸ ਕਿੱਥੋਂ ਆਵੇ। ਥਾਲ ਵਿੱਚ ਤਿੰਨ ਵਸਤੂ ਪਈ ਹੋ, ਜੇ ਥਾਲ ਦੇ ਵਸਤੂ ਪਈ ਆ ਜੇ ਸੱਤ ਸੰਤੋਖ ਵਿਚਾਰੋ, ਜੇ ਸੱਤ ਸੰਤੋਖ ਨਾ ਵਿਚਾਰਨਾ ਹੀ ਨਹੀਂ, ਉਹ ਭਾਵੇਂ ਇੰਟਰਨੈਟ ਦੇ ਰਾਹੀਂ ਆਵੇ, ਭਾਵੇਂ ਤੁਸੀਂ ਕਿਸੇ ਦੇ ਘਰ ਦੇ ਵਿੱਚ ਕਿਤਾਬਾਂ ਰੱਖ ਦਿਉ, ਜਦੋਂ ਤੁਸੀਂ ਕਿਸੇ ਦੇ ਵਿਚਾਰਨੀ ਨਹੀਂ, ਗੱਲ ਸਮਝਣੀ ਨਹੀਂ, ਕੋਈ ਉਹ ਗਾਂਹ ਲੈ ਕੇ ਆਪਣੇ ਆਪ ਨੂੰ ਅੰਦਰ ਤੁਹਾਡੇ ਭੁੱਖੀ ਨਹੀਂ ਵੀ ਅਸੀਂ ਕੋਈ ਪ੍ਰੋਗਰੈਸ ਕਰੀਏ ਗੁਰੂ ਦੇ ਮਿਸ਼ਨ ਦੇ ਉੱਤੇ, ਤਾਂ ਆਟੋਮੈਟਿਕਲੀ ਚੀਜ਼ ਆਉਣੀ ਨਹੀਂ। ਸੋ ਭਜਨ ਸਿੰਘ ਜੀ, ਟਾਈਮ ਜਿਹੜਾ ਆਪਣੇ ਕੋਲ ਬੜਾ ਸੀਮਤ ਰਹਿ ਗਿਆ, ਤੁਹਾਡੇ ਕੋਈ ਫਾਈਨਲ ਕਲੋਜ਼ਿੰਗ ਰਿਮਾਰਕਸ ਵੀ ਆਪਾਂ ਕਿੱਦਾਂ ਆਪਣੀ ਕਮਿਊਨਿਟੀ ਨੂੰ ਅੱਗੇ ਲਿਜਾ ਸਕਦੇ ਹਾਂ, ਜਾਂ ਹੋਰ ਤੁਹਾਨੂੰ ਕੁਛ ਤੁਸੀਂ ਕਹਿਣਾ ਚਾਹੁੰਦੇ ਹੋ? ਬਿਲਕੁਲ, ਕਮਿਊਨਿਟੀ ਨੂੰ ਅੱਗੇ ਲਿਜਾਣ ਦਾ ਇੱਕੋ ਬੜਾ ਸਟਰੋਂਗ ਮੈਸੇਜ ਆ, ਅਸੀਂ ਅਮੈਰੀਕਾ ਵਿੱਚ ਵੀ ਅਮੈਰੀਕਾ ਦੀ ਭਲਾਈ ਵਾਸਤੇ, ਅਮੈਰੀਕਾ ਦੇ ਫਿਊਚਰ ਲਈ, ਜਿਹੜਾ ਭਾਰਤੀ ਮੂਲ ਨਿਵਾਸੀ ਹੈਗਾ ਉਹਨੂੰ ਇਕੱਠੇ ਹੋਣਾ ਚਾਹੀਦਾ। ਸਾਡੀ ਇੱਕ ਸੋਚ ਆ, ਇੱਕ ਸਾਡੀ ਜਾਤ ਆ, ਅਤੇ ਜਿਹੜਾ ਸਿੱਖ ਆ ਇਹਦੀ ਕੋਈ ਜਾਤ ਨਹੀਂ, ਜਿਹੜਾ ਜਾਤ ਪਾਤ ਵਿਸ਼ਵਾਸ ਕਰਦਾ ਉਹ ਸਿੱਖ ਹੈ ਹੀ ਨਹੀਂ। ਸੋ ਤੁਹਾਡਾ ਕਹਿਣ ਦਾ ਮਤਲਬ ਇਹ ਹੈਗਾ ਵੀ ਜੇ ਆਪਾਂ ਸਮਾਜ ਨੂੰ ਬਦਲਣਾ ਤਾਂ ਆਪਾਂ ਨੂੰ ਸਾਰਿਆਂ ਨਾਲ ਰਲ ਮਿਲ ਕੇ, ਜਿਹੜੇ ਵੀ ਸਾਰੀ ਮਾਨਵਤਾ ਨੂੰ ਆਪਣੀ ਸਮਝ ਕੇ ਵੀ ਪ੍ਰੋਗਰੈਸਿਵ ਆਈਡੀਆਜ਼ ਨੂੰ ਸਾਂਝੇ ਕਰਕੇ ਕਮਿਊਨਿਟੀ ਨੂੰ ਇਕੁਆਲਿਟੀ ਅਤੇ ਬਰਾਬਰਤਾ ਵੱਲ ਲਿਜਾਣਾ ਚਾਹੀਦਾ,
ਜੋ 800 ਸਾਲ ਉੱਤੇ ਸਾਡਾ ਜਿਹੜਾ ਗੁਰਸ਼ਬਦ ਇਤਿਹਾਸ ਆ ਸਿੱਖਾਂ ਦਾ, ਉਹ ਇੱਕ ਬਹੁਤ ਹੀ ਕਹਿ ਲਓ ਵੀ ਇੱਕ ਲਾਈਟ ਹਾਊਸ ਆ ਸਾਡੇ ਲਈ। ਉਹ ਲਾਈਟ ਹਾਊਸ ਦੀ ਗਾਈਡੈਂਸ 'ਤੇ ਅਸੀਂ ਚੱਲੀ ਜਾਵਾਂਗੇ, ਅਸੀਂ ਦੁਨੀਆ ਦੀ ਭਲਾਈ ਵਾਸਤੇ ਵੀ ਚੰਗੀ ਗੱਲ ਆ। ਇਸੇ ਕਰਕੇ ਜਿਹੜੇ ਵੱਡੇ ਵੱਡੇ ਫਿਲੋਸਫਰ ਨੇ, ਰਾਸਲ ਬਰਟਰੈਂਡ, ਉਹਨੇ ਕਿਉਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਇੱਕ ਸਾਧਨ ਹੈਗਾ ਬਚਣ ਦਾ? ਕਿਉਂਕਿ ਗੁਰੂ ਗ੍ਰੰਥ ਸਾਹਿਬ ਵੀ ਇੱਕ ਚੀਜ਼ ਆ ਜਿੱਥੇ ਦੋ ਕਮੇਟੀਆਂ ਨਹੀਂ ਇਕੱਠੀਆਂ ਹੁੰਦੀਆਂ, ਦੋ ਭਰਾ ਨਹੀਂ ਇਕੱਠੇ ਹੁੰਦੇ, 36 ਮਹਾਂਪੁਰਖ, ਅੱਡ ਅੱਡ ਜਾਤਾਂ, ਅੱਡ ਅੱਡ ਪਾਤਾਂ, ਜਿਹੜਾ ਇੰਸਟੀਟਿਊਸ਼ਨ ਸਿੱਖ ਸੀ, ਕੋਈ ਕੁੰਡਲੇ ਵਾਲਾ, ਕੋਈ ਕਿਸੇ ਤਰੀਕੇ ਨਾਲ, ਉਹਨਾਂ ਦੀ ਇੱਕ ਬਿਲੀਫ ਸਿਸਟਮ ਗੁਰੂ ਗ੍ਰੰਥ ਸਾਹਿਬ ਬਣ ਗਿਆ। ਸਾਨੂੰ ਇਹਦੋਂ ਵੱਡਾ ਲੈਸਨ ਲੈਣ ਦੀ ਲੋੜ ਨਹੀਂ ਹੋਰ ਕਿਤੇ। ਸੋ ਭਜਨ ਸਿੰਘ ਜੀ, ਸਮਾਂ ਜਿਹੜਾ ਆਪਣਾ ਗੱਲਾਂ ਕਰਨ ਨੂੰ ਬਹੁਤ ਦਿਲ ਕਰਦਾ, ਸਮਾਂ ਮੁੱਕ ਗਿਆ, ਪਰ ਇਹਨਾਂ ਦਾ ਸੁਨੇਹਾ ਬੜਾ ਵਧੀਆ ਵੀ। ਦੇਖੋ ਜੇ ਆਪਾਂ ਨੂੰ ਕੋਈ ਇੱਧਰ ਜਿਹੜੇ ਜਵਾਬ ਨੇ ਲੱਭਣ ਲਈ, ਕਿਤੇ ਬਹੁਤ ਦੂਰ ਜਾਣ ਦੀ ਲੋੜ ਨਹੀਂ, ਉਹ ਸਾਰੇ ਜਵਾਬ ਦੀ ਜਿਹੜੀ ਸਾਨੂੰ ਸਲਿਊਸ਼ਨ ਹੈ ਸਾਡੇ, ਉਹ ਗੁਰੂ ਗ੍ਰੰਥ ਸਾਹਿਬ ਦੀਆਂ ਟੀਚਿੰਗਸ ਤੋਂ ਸਾਨੂੰ ਮਿਲ ਸਕਦੇ ਹਾਂ। ਸੋ ਆਪਾਂ ਪ੍ਰਣ ਕਰੀਏ ਵੀ ਆਪਾਂ ਸਮਾਜ ਦੇ ਵਿੱਚ ਜਿਹੜੀ ਬਰਾਬਰਤਾ ਅਤੇ ਇਨਸਾਨੀਅਤ ਦੇ ਭਲੇ ਲਈ ਕੰਮ ਕਰਨਾ, ਜੇ ਉਸ ਨੂੰ ਲੈ ਕੇ ਚੱਲਾਂਗੇ ਤਾਂ ਆਪਾਂ ਮਨਿਓਰਟੀ ਨਹੀਂ, ਮਜੋਰਟੀ ਵੀ ਸਾਰੇ ਹੀ ਆਪਣੇ ਭੈਣ ਭਰਾ ਨੇ, ਕੋਈ ਬਗਾਨਾ ਨਹੀਂ ਹੈਗਾ। ਇਹ ਟੌਪਿਕ ਬੜਾ ਡੂੰਘਾ ਹੈਗਾ, ਅਤੇ ਇਸ ਟੌਪਿਕ 'ਤੇ ਅਸੀਂ ਗੱਲਾਂ ਕਰਨ ਲਈ ਭਜਨ ਸਿੰਘ ਜੀ ਨੂੰ ਫਿਰ ਦੁਬਾਰਾ ਇੱਥੇ ਬੁਲਾਵਾਂਗੇ। ਭਜਨ ਸਿੰਘ ਜੀ, ਤੁਹਾਡਾ ਸਟੂਡੀਓ 'ਚ ਆਉਣ ਲਈ ਬਹੁਤ ਬਹੁਤ ਧੰਨਵਾਦ। ਥੈਂਕ ਯੂ। ਅਤੇ ਸਾਰੇ ਸਰੋਤਿਆਂ ਦਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।